वाहेगुरु जी का खालसा, वाहेगुरु जी की फतेह। आज जो मैं विषय लेके आया वो एक ही समय एक योद्धा सी, उस योद्धा का नाम है संत जरनैल सिंह भिंडरांवाले। संत भी सी, सिपाही भी सी। हुण जिहड़ा जरनैल सिंह भिंडरांवाले सी वह एक दमदमी टकसाल का सिंह सी, जिहड़ी इन्हें सारे पता आ धर्म युद्ध मोर्चा लाया सी। And we all know in this Sikh massacre a lot of innocent people died. Je tusi dekho eh jehde Singh si victim de si kavi there were all different types, weren't they? Anyway, we will talk about that a bit later on, about this situation. And I was, alright. Right. Jarnail Singh Bhindranwale, or Sant Jarnail Singh Bhindranwale, we should say. Okay. Ida janam, ida nasi, Jarnail Singh Bhindranwale. ਇਹ ਇਹਦਾ ਨਾਂ ਸੀ। ਹੁਣ ਜਿਹੜਾ ਬਰਾੜ ਜਿਹੜਾ ਅੱਖੜ ਆ ਉਹ ਜੱਟ ਸਰਨੇਵਾ, ਓਕੇ, ਜੱਟਾਂ ਜੱਟਾਂ ਦੇ ਵਿੱਚ ਸਰਨਾਂ ਦੇ ਵਿੱਚੋਂ ਆਉਂਦਾ ਆ। ਪਰ ਜਨਮ ਤੋਂ ਤਾਂ ਨਹੀਂ ਇਹ ਖਾਲਸਾ ਸੀ, ਤਾਂ ਇਹਦਾ ਜਰਨੈਲ ਸਿੰਘ ਬੜਾ ਲੱਗਿਆ। ਪਰ ਜਦੋਂ ਅੰਮ੍ਰਿਤ ਛਕ ਲਿਆ ਸੀ ਫਿਰ ਤਾਂ ਇਕੱਲਾ ਇਹਨੂੰ ਸੰਤ ਜਰਨੈਲ ਸਿੰਘ ਕਹਿੰਦੇ ਸੀ। ਓਕੇ, June 2, 1947, that's a coincidence, isn't it? He was born on June 2nd and arriving 2 June 1984. That's amazing, isn't it? Very amazing. ਜਨਮ ਵੀ 2 June ਦਾ ਹੈ, ਐਂਡ ਡੇਟ ਵੀ 2 June ਦੀ ਹੈ। ਕਿੰਨੀ ਹੈਰਾਨੀ ਦੀ ਗੱਲ ਆ। ਇੱਥੇ ਜੰਮਿਆ ਸੀ ਰੋਡਾ ਪਿੰਡ ਦੇ ਵਿੱਚ, ਮੋਗਾ, ਪੰਜਾਬ। ਓਕੇ, ਸੋਰੀ ਬਸ। ਐਂਡ ਵੀ ਆਲ ਨੋ ਹੀ ਡਾਈਡ ਇਨ June 6, 1984, ਏਜ 37. I don't know about that one. They made it June 6th here. Yeah. Oh. But the fight was 2 June, wasn't it? But internet told me that 6 June was coming. I don't know, these data are still there. I don't know what they are doing. Akal Takht Amritsar. Okay. Cause of death, killed in gunfight during Operation Blue Star. Okay. Monuments, Gurdwara Yadgar, Shahidan, Amritsar. Occupation, Sikh preacher, head of Damdami Taksar. Organization, Damdami Taksar. Okay. Movement, Khalistan Movement. Right, here we go. This is pretty interesting. Spouse. Okay. Which means it's his wife. Pritam Kaur. '66 to 1984. Okay. So it's the same year when the
the fight began, which is quite impressive. Children, two. Okay, so that's pretty interesting, I have to say. Children, those galkardia, oh, donne mundesi. Okay. In the late 1970s, Indira Gandhi Congress Party supported Bhindranwale in a bid to split Sikh votes and weaken the Akali Dal. ਚੰਗੀ ਸਮਝਾਉਂਦਾ 1970 ਦੇ ਵਿੱਚ ਜਿਹੜੀ ਇੰਦਰਾ ਗਾਂਧੀ ਸੀ ਕਾਂਗਰਸ ਪਾਰਟੀ ਦੀ ਸੀ ਜਿਹੜੀ ਸੱਤ ਜਣਾ ਸੀ ਪਿੰਡ ਵਾਲੇ ਇਕੱਠੇ ਹੋ ਗਏ ਸੀ ਓਕੇ ਇਹਨਾਂ ਨੇ ਸਪਲਿਟ ਕਰਨੇ ਸੀ ਸੀ ਕੋਟਾਂ ਨੂੰ ਐਂਡ ਇਹਨਾਂ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ ਇਹ ਗੱਲ ਸੀ ਕਿਉਂਕਿ ਜਿਹੜਾ ਇੰਦਰਾ ਗਾਂਧੀ ਵੀ ਸੀ ਉਹ ਵੀ ਅਕਾਲੀ ਦਲ ਨੂੰ ਨਹੀਂ ਪਸੰਦ ਕਰਦੀ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਅਕਾਲੀ ਦਲ ਨੂੰ ਨਹੀਂ ਪਸੰਦ ਕਰਦਾ ਸੀ ਤਾਂ ਇੱਕ ਦੂਜੇ ਨਾਲ ਇਹ ਦੋਨੇ ਜੁੜ ਗਏ ਸੀ ਦੋਨੇ ਦੀ ਸੋਚ ਸੇਮ ਸੀ ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਿਹੜਾ ਸੀ ਅਕਾਲੀ ਦਲ ਤੇ ਭਰੋਸਾ ਨਹੀਂ ਕਰਦਾ ਸੀ ਉਹਨੂੰ ਪਤਾ ਇਹ ਬਹੁਤ ਬੁਰੀ ਪਾਰਟੀ ਸੀ ਪਰ ਈਵਨ ਇਹ ਸਿੱਖਾਂ ਦੀ ਸੀ ਪਰ ਇਹ ਨਹੀਂ ਚੰਗੀ ਸੀ ਓਕੇ In 1982, Bhindranwale and his armed group moved to the Golden Temple, okay, complex and made it his headquarters. So, 1982 the vich, Bhindranwale si, Sant Jarnail Singh Bhindranwale. ਐਂਡ ਇਹਦੇ ਆਪਣੇ ਬੰਦੇ ਇਹ ਗੋਲਡਨ ਟੈਂਪਲ ਦੇ ਕੰਪਲੈਕਸ ਵੜ ਗਏ ਸੀ ਉਹੀ ਇਹਨਾਂ ਨੇ ਆਪਣਾ ਮੇਨ ਜਗ੍ਹਾ ਬਣਾ ਲਈ ਸੀ ਉੱਥੋਂ ਵੀ ਸਾਰੇ ਇਹ ਕੰਮ ਕਰਦਾ ਹੁੰਦਾ ਸੀ ਜਦ ਤਾਂ ਹਰਿਮੰਦਰ ਸਾਹਿਬ ਦੇ ਵਿੱਚ ਇਹ ਬਹਿ ਗਿਆ ਸੀ ਉੱਥੋਂ ਹੀ ਉਹਦੇ ਤੋਂ ਲੈ ਕੇ ਐਂਡ ਤੱਕ ਉੱਥੇ ਹੀ ਰਿਹਾ ਤੇ ਉੱਥੇ ਹੀ ਸ਼ਹੀਦ ਹੋਇਆ ਓਕੇ ਹਰਿਮੰਦਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਇਨ ਜੂਨ 1984 ਆਪਰੇਸ਼ਨ ਬਲੂਸਟਾ ਵਾਸ ਕੈਰਿਡ ਆਊਟ ਬਾਈ ਦ ਇੰਡੀਅਨ ਆਰਮੀ ਟੂ ਰਿਮੂਵ ਜਨਰਲ ਸਿੰਘ ਭਿੰਡਰਾਂਵਾਲੇ ਐਂਡ ਹਿਸ ਆਰਮਡ ਮਿਲੀਟੈਂਟਸ ਫਰੋਮ ਦ ਬਿਲਡਿੰਗ ਆਫ ਹਰਿਮੰਦਰ ਸਾਹਿਬ ਇਨ ਦ ਗੋਲਡਨ ਟੈਂਪਲ ਕੰਪਲੈਕਸ Bhindranwale died and the temple complex was cleared of militants. Anjala Operation Blue Star si jari Indian Army si o Sant Jarnail Singh Bhindranwale no to hatana chahundi si. Atan pata si Sant Jarnail Singh Bhindranwale eta hatana chahundi si. Onu shaheed karke o hatana chahundi si. ਬਸ ਉਹਨਾਂ ਨੇ ਸ਼ਹੀਦ ਕਰਤਾ ਟਕਸਾਲੀ ਸਿੰਘ ਨਾਲ ਵੀ ਐਨ ਜਰਨੈਲ ਸਿੰਘ ਭਿੰਡਰਾਂ ਨੂੰ ਉਹਨਾਂ ਨੇ ਖਤਮ ਕਰਤਾ ਸੀ ਬਸ ਉਹ ਫਿਰ ਹਰਿਮੰਦਰ ਸਾਹਿਬ ਜਿਹੜਾ ਸੀ ਜਿੱਥੇ ਬਹਿੰਦੇ ਹੁੰਦੇ ਸੀ ਉਹ ਸਭ ਗਏ ਸੀ ਇਟਸ ਕਲੀਅਰ ਉਹਨਾਂ ਦਾ ਕੰਮ ਹੋ ਗਿਆ ਸੀ ਐਨੀਵੇ ਇੱਦਾਂ ਹੋਇਆ ਸੀ ਭਿੰਡਰਾਂਵਾਲਾ ਵਾਸ ਬੋਰਨ ਐਸ ਜਰਨੈਲ ਸਿੰਘ ਬਰਾੜ ਐਸ ਆ ਟੋਲਡ ਯੂ ਐਟ ਦ ਸਟਾਰਟ to a Jat family in 1947 in the village of Rode Kepensi in Moga district located in the region of Malwa the grandson of Sardar Harnam Singh Brar his father Jaginder Singh Brar was a farmer and a local Sikh leader and his mother was Nihal Kaur
Jarnail Singh was the seventh of seven brothers and one sister. He was put into a school in 1953 at the age of six, but he dropped out of school 5 years later. He then started working with his father in the farm. ਛੇ ਸਾਲ ਦੀ ਉਮਰ ਚ ਫਿਰ ਇਹਨੇ ਪੜ੍ਹਾਈ ਛੱਡ ਦਿੱਤੀ ਸੀ ਤੇ ਕਿਸਾਨ ਦੇ ਕੰਮ ਕਰਨਾ ਪਿਆ ਸੀ ਵਰਕਿੰਗ ਇਨ ਅ ਫਾਰਮ ਓਕੇ ਸੋ ਲੈਟਸ ਕੈਰੀ ਔਨ ਵਿਦ ਦ ਸਟੋਰੀ ਹੀ ਮੈਰਿਡ ਪ੍ਰੀਤਮ ਕੌਰ ਦ ਡਾਟਰ ਆਫ ਸੁੱਚਾ ਸਿੰਘ ਆਫ ਬਿਲਸਪੁਰ ਐਟ ਦ ਏਜ ਆਫ 19 ਦ ਕਪਲ ਹੈਡ ਟੂ ਸੰਸ ਰਾਈਟ Sant Jarnail Singh Bhindranwale was married to Pritam Kaur at the age of 19. Inna donna de do puttar hoye si. Okay? Right. Unna da puttra da naam ki si? Listen to this very carefully. Pehle da naam si Ishwar Singh and Inderjit Singh. In 1971 and 1975, respectfully, after the death of Bhindranwale, Pritam Kaur moved along with her sons to Bilaspur village in Moga district and stayed with her brother. Othe apne prana rehna api si ja Bhindranwale dune jo chal gaya si bahut maada hoya par idde hoya si In 1965, he was, okay, so you listen to this, enrolled by his father at the Damdam Taksal, also known as Bhindran Taksal, a religious school near Moga, Punjab, then headed Gurcharan Singh Khalsa Bhindranwale. The name Bhindran Taksal was named after the village of Bhindra Kalan, where his chief Gurbachan Singh Bhindranwale lived. After 1 year course to Sikh studies, okay, he returned to farming again. Okay, he continued his studies under Kartar Singh. Kartar Singh died in a car accident on 16 August 1977. Before his death, Kartar Singh had appointed Bhindranwale as his successor in the preference to his son Amrik Singh. ਹੁਣ ਇੱਕ ਗੱਲ ਧਿਆਨ ਚ ਸੁਣਨ ਵਾਲੀ ਆ ਜਦ ਕਰਤਾਰ ਸਿੰਘ ਉਹਨਾਂ ਦਾ ਅੰਤ ਆ ਗਿਆ ਸੀ ਇਹ 13ਵਾਂ ਸੀ ਜੇ ਦੇਖਿਆ ਹੋਇਆ ਇਹ ਬਹੁਤ ਸੌਖੀ ਹੈ ਸਮਝਣ ਨੂੰ 13ਵਾਂ ਤੋਂ 14 ਬਣਿਆ ਜਦ ਇਹ 13ਵਾਂ ਚਲ ਗਿਆ ਸੀ ਤੇ ਉਹਦਾ ਸਕਸੈਸ ਸੰਤ ਜਰਨੈਲ ਸਿੰਘ ਪਿੰਡਾਲਾ ਬਣੇ ਸੀ ਓਕੇ ਇੱਦਾਂ ਸੀ Bhindranwale became the head of Taksal at a young age of 31. Bhindranwale was formally elected the 17th General Damdam Taksal at Pohog ceremony at Mehta Chowk on 25th August 1977. He adopted the surname Bhindranwale, meaning from Bhindran, named after the sects named Bhindran Taksal. ਹੁਣ ਆਹ ਚੀਜ਼ ਬਹੁਤ ਸੋਚਣ ਵਾਲੀ ਗੱਲ ਆ ਜਿਹੜਾ ਭਿੰਡਰਾਂਵਾਲੇ ਦਾ ਨਾਂ ਆ ਉਹ ਭਿੰਡਰਾਂ ਟਕਸਾਲ ਤੋਂ ਆਇਆ ਉਹੀ ਨਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਜੁੜ ਗਿਆ ਸੀ ਇੱਦਾਂ ਹੋਇਆ ਸੀ ਓਕੇ ਭਿੰਡਰਾਂਵਾਲੇ ਗ੍ਰੈਜੂਅਲੀ ਠੁੱਕ
complete control of the Golden Temple from Akali Dal. On just Sant Jarnail Singh Bhindranwale si, unne puri ida control la liya si. Hamanda Sahib da, inne Golden Temple kande hai. Sanu da Golden Temple nikal jada. Shri Hamanda Sahib si ya, unne puri Akali Dal to la liya si. The Akali Dal is along with its militant wing, Babar Khalsa, contested with Bhindranwale group for dominance by April and May 1984. The two groups clashed, reached its peak with invitations and killings. The two groups blamed each other for several assassinations. ਹੁਣ ਅਸੀਂ ਥੋੜ੍ਹੀ ਗਾਂ ਦੱਸਦੇ ਹਾਂ ਮੈਂ ਸ਼ੁਰੂ 'ਚ ਤੁਹਾਨੂੰ ਗੱਲ ਕਹੀ ਸੀ ਜਿੰਨੇ ਵੀ ਜਿਹੜੇ ਵੀ ਹਿੰਦੂ ਦੇਖਦੇ ਹੁੰਦੇ ਸੀ ਸਿੰਘ ਪੱਗ ਤਾਂ ਮੁੱਛ ਤਾਂ ਦਾੜੀ ਵਾਲੇ ਉਹ ਇਹ ਨਹੀਂ ਦੇਖਦੇ ਸੀ ਕਿਹੜੇ ਕਾਸਟ ਦੇ ਸੀ ਉਹ ਬਸ ਇਹ ਚੀਜ਼ ਦੇਖਦੇ ਸੀ ਉਹਨਾਂ ਸਿਰ 'ਤੇ ਪੱਗ ਮੁੱਛ ਤਾਂ ਦਾੜੀ ਨਹੀਂ ਸੀ ਉਹਨੂੰ ਗੋਇਨਾ ਡਗੜਾ ਕਰਕੇ ਅੜਾ ਦਿੰਦੇ ਸੀ ਉਹਨਾਂ ਅਨੁਸਾਰ ਇਹ ਫਿਕਰ ਸੀ ਉਹਨਾਂ ਨੂੰ ਸਿੰਘ ਨਹੀਂ ਪਸੰਦ ਸੀ ਇਹ ਗੱਲ ਸੀ ਉਹ ਚੀਜ਼ ਤੋਂ ਬਹੁਤ ਨਫ਼ਰਤ ਕਰਦੇ ਸੀ ਪਿੰਡ ਵਾਲੇ ਦੇ ਤਿੰਨਾਂ ਹੀ ਮੰਗੇ ਸੀ ਤਿੰਨਾਂ ਮੰਗਾਂ ਸੀ ਤਾਂ ਸਿੰਘਾਂ ਨੂੰ ਛੱਡ ਦਿਓ ਪਾਣੀ ਦਾ ਮਸਲਾ ਐਂਡ ਅਨੰਦਪੁਰ ਦਾ ਮਤਾ ਇਹ ਸੀ ਗੱਲਾਂ ਤਿੰਨ ਪਰ ਉਹਨਾਂ ਨੇ ਤਿੰਨ ਮੰਗਾਂ ਨਹੀਂ ਸਵੀਕਾਰ ਕੀਤੀਆਂ ਮੰਨੇ ਨਹੀਂ ਸੀ ਉਹ ਇਹ ਤਿੰਨ ਗੱਲਾਂ ਨੂੰ ਨਹੀਂ ਮੰਨੇ ਸੀ ਉਹਦੇ ਕਰਕੇ ਇਹਨਾਂ ਨੇ ਲੜਾਈ ਕਰਤੀ ਉਹ ਸੋਰੀ ਸਿੰਘਾਂ ਦੀ ਛਡਾਉਣ ਦੀ ਗੱਲ ਨਹੀਂ ਸੀ ਉਹ ਰੇਡੀਓ ਸੀ ਸੱਚ ਰੇਡੀਓ ਰੇਡੀਓ ਮੰਗਦਾ ਸੀ ਲੋਕਲ ਰੇਡੀਓ ਦੀ ਗੱਲ ਸੀ ਹੀ ਵਾਜ਼ ਅ ਲੋਕਲ ਰੇਡੀਓ ਵੋਟਰ ਫਰੋਮ ਪੰਜਾਬ ਰਾਈਟ ਜਿਹੜਾ ਚੰਡੀਗੜ੍ਹ ਤੋਂ ਪੰਜਾਬ ਤੋਂ ਸੀ ਜਿਹੜਾ ਪਾਣੀ ਉਹਦੀ ਗੱਲ ਕਰਦਾ ਅਨੰਦਪੁਰ ਦਾ ਮਤਾ ਸੀ ਸਿੰਘਾਂ ਛਡਾਉਣ ਦੀ ਗੱਲ ਤਾਂ ਅਕਸੀ ਬਾਅਦ 'ਚ ਆਉਂਦੀ ਹੈ ਉਦੋਂ ਨਹੀਂ ਇਹ ਗੱਲ ਹੈਗੀ ਸੀ ਕਿਉਂਕਿ ਉਦੋਂ ਤਾਂ ਇਹ ਲੜਦੇ ਹੁੰਦੇ ਸੀ ਸਿੰਘ ਨਾਲ ਉਦੋਂ ਤਾਂ ਕੋਈ ਜੇਲ੍ਹ 'ਚ ਹੁੰਦਾ ਨਹੀਂ ਸੀ ਇੱਦਾਂ ਸੀ ਇਹਨਾਂ ਤਿੰਨਾਂ ਗੱਲਾਂ ਕਰਕੇ ਇੰਨੇ ਮੰਨੇ ਸੀ ਇਹਨਾਂ ਨੇ ਲੜਾਈ ਕਰਤੀ ਕਹਤਾ ਕੋਈ ਖਾਸ ਤਾਂ ਹੈ ਨਹੀਂ ਸੀ ਉਹ ਤਾਂ ਹੋਰ ਕੁਛ ਚਾਹੀਦਾ ਨਹੀਂ ਸੀ ਨਾ ਉਹਨੂੰ ਕੋਈ ਦੇਸ਼ ਚਾਹੀਦਾ ਸੀ ਨਾ ਉਹਨੂੰ ਕੋਈ ਤਾਕਤ ਚਾਹੀਦੀ ਸੀ ਬਸ ਇਹ ਤਿੰਨ ਮੰਗਾਂ ਸੀ ਬਸ ਉਹਨਾਂ ਨੇ ਲੜਾਈ ਕਰਤੀ ਇਹ ਤਿੰਨ ਮੰਗਾਂ ਗਏ ਪਰ ਪਿੰਡਰਾਂ ਦੇ ਇੱਕ ਦਿਮਾਗ 'ਚ ਗੱਲ ਉਹ ਸੋਚਦਾ ਸੀ ਜਿਹੜਾ ਸਾਡਾ ਨੌਵਾਂ ਗੁਰੂ ਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਸੰਤ ਜਰਨੈਲ ਸਿੰਘ ਨੇ ਉਹਦੇ ਮੰਗਣ ਸ਼ਹੀਦੀ ਪਾ ਦੇਣੀ ਸੀ ਜੇ ਉਹਨੂੰ ਕਿਸੇ ਬੰਦੇ ਨਾਲ ਕੋਈ ਖਾਸ ਮਿਲਟਰੀ ਬੰਦੇ ਨਾਲ ਮੁਲਾਕਾਤ ਨਹੀਂ ਹੁੰਦੀ ਪਰ ਸੰਤ ਜਰਨੈਲ ਸਿੰਘ ਨੇ ਪਿੰਡਾਂ ਨੇ ਇੱਦਾਂ ਨਹੀਂ ਕੀਤਾ ਉਹ ਕਿਉਂ ਇੱਦਾਂ ਕਿਉਂ ਸੀ ਕਿਉਂ ਨਹੀਂ ਇੱਦਾਂ ਹੋਇਆ ਉਹ ਮੈਂ ਤੁਹਾਨੂੰ ਚੰਗੇ ਦਾ ਸਮਝਾਉਂਦਾ ਕਿਉਂਕਿ ਉਹਨੂੰ ਇੱਕ ਬੰਦਾ ਲੱਗ ਗਿਆ ਸੀ ਐਸੀ ਬੰਦਾ ਨਹੀਂ ਸੀ ਉਹ ਜਨਰਲ ਸੀ ਜਿਹਨਾਂ ਨੇ ਬੰਗਲਾਦੇਸ਼ 'ਚ ਨੇ ਬੰਗਾਲ ਦੇ ਵਿੱਚ ਇਹਨੇ ਯੁੱਧ ਜਿੱਤਿਆ ਸੀ ਸੰਤ ਜਰਨੈਲ ਸਿੰਘ ਨੂੰ ਪਿੰਡਾਂ ਨੇ ਪਤਾ ਸੀ ਗੱਲ ਉਹ ਵੀ ਕੋਈ ਲੜਾਈ ਕੋਈ ਸੌਖੀ ਨਹੀਂ ਸੀ
ਪਰ ਇਹਨੇ ਉਹ ਜਿੱਤੀ ਸੀ। ਉਸ ਬਹਾਦਰ ਸੂਰਮੇ ਦਾ ਨਾਂ ਹੈਗਾ ਜਨਰਲ ਸੁਬੇਗ ਸਿੰਘ। ਇਹ ਉਹ ਮਿਲੀਟਰੀ ਬੰਦਾ ਸੀ, ਬਹੁਤ ਪੜ੍ਹਿਆ ਲਿਖਿਆ ਬੰਦਾ ਸੀ, ਕਮਾਲ ਦਾ ਬੰਦਾ ਸੀ। ਸੁਬੇਗ ਸਿੰਘ, ਵਾਟ ਇਜ ਦਿਸ ਮੈਨਸ ਫੁੱਲ ਨੇਮ? ਸੁਬੇਗ ਸਿੰਘ ਭੰਗੂ। ਇਹ ਬਹੁਤੇ ਬੰਦੇ ਗੱਲ ਦੱਸ ਦੇਣੀ ਹੁੰਦੇ ਕਹਿੰਦੇ ਜਨਰਲ ਸੁਬੇਗ ਸਿੰਘ ਸਿੰਘ ਤੇਰਾ ਲੈਂਦੇ ਆ। ਜੇ ਤੁਸੀਂ ਉੱਦਾਂ ਦੇਖੋ ਇਹ ਸਿੰਘ ਤਾਂ ਇਹ ਹੀ ਨਹੀਂ ਸੀ, ਨਹੀਂ ਸਿੱਖ ਸੀ ਹੈ। ਸਿੰਘ ਤਾਂ ਅੰਮ੍ਰਿਤਧਾਰੀ ਕਰਕੇ ਬਣਦਾ। ਤੁਸੀਂ ਹੈਰਾਨ ਹੋ ਕੇ ਜਿਹੜਾ ਜਨਰਲ ਸੁਬੇਗ ਸਿੰਘ ਸੀ ਉਹ ਬੇਅੰਮ੍ਰਿਤੀ ਸੀ, ਉਹ ਅੰਮ੍ਰਿਤਧਾਰੀ ਵੀ ਨਹੀਂ ਸੀ, ਉਹ ਖਾਲਸਾ ਨਹੀਂ ਸੀ, ਇੱਕ ਜਨਰਲ ਸੀ, ਕੋਈ ਇੱਕ ਜਨਰਲ ਸੀ। ਇਹਦੇ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਜੁਆਇਨ ਹੁੰਦਾ ਆ, ਤਾਂ ਕਰਕੇ ਲੜਾਈ ਹੋਈ ਹੈ। ਦੈਟਸ ਵਾਈ ਦਿਸ ਫਾਈਟ ਬਿਗਨ ਵਿਦਆਊਟ ਹਿਮ, ਇਟ ਕੁਡ ਡੂ ਨਥਿੰਗ। ਓਕੇ, ਨਾਓ ਦ ਪੁਆਇੰਟ ਇਜ਼, ਜਨਰਲ ਸੁਬੇਗ ਸਿੰਘ ਵਾਸ ਐਨ ਅੰਮ੍ਰਿਤਧਾਰੀ। ਓਕੇ, ਐਂਡ ਦੀ ਅਦਰ ਥਿੰਗ ਵਾਸ, ਇਹ ਸ਼ਰਾਬ ਤਾਂ ਮੀਟ ਖਾਂਦਾ ਸੀ, ਬੰਦਾ ਅਲਕੋਹਲਿਕ ਵੀ ਸੀ ਐਂਡ ਨਾਨ ਵੈਜ ਸੀ। ਇਹ ਚੀਜ਼ ਦੇਖਣ ਵਾਲੀ ਆ। ਹੁਣ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਇੱਕ ਖਾਲਸਾ ਆ, ਖਾਲਸੇ ਨੇ ਬੰਦੇ ਨੇ ਜਨਰਲ ਸੁਬੇਗ ਸਿੰਘ ਨਾਲ ਜੁਆਇਨ ਹੋਇਆ। ਇਹ ਗੱਲ ਠੀਕ ਨਹੀਂ ਲੱਗਦੀ, ਜੇ ਬੰਦਾ ਅੰਮ੍ਰਿਤਧਾਰੀ ਉਹ ਖਾਲਸਾ ਆ, ਉਹ ਏਦਾਂ ਦੇ ਬੇਅੰਮ੍ਰਿਤੀ ਬੰਦੇ ਨਾਲ ਕਿਉਂ ਜੁਆਇਨ ਹੋਊਗਾ? ਇਹ ਸੋਚੋ ਗੱਲ ਆ। ਨਾਲੇ ਬੰਦਾ ਸ਼ਰਾਬ ਤਾਂ ਮੀਠ ਖਾਂਦਾ ਸੀ। ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਗਲਤ ਆ। ਉਸ ਬੰਦੇ ਨਾਲ ਤੁਹਾਨੂੰ ਲੱਗਣਾ ਵੀ ਨਹੀਂ ਜਾ ਸੀ, ਕਿਉਂਕਿ ਉਹ ਆਪ ਤੁਹਾਨੂੰ ਪਹਿਲਾਂ ਠੀਕ ਵੀ ਨਹੀਂ ਸੀ। ਮੈਨੂੰ ਲੱਗਦਾ ਇਹ ਕਦੇ ਵੀ ਯੁੱਧ ਕਦੇ ਵੀ ਜਿੱਤ ਨਹੀਂ ਹੋਣਾ ਸੀ, ਕਿਉਂਕਿ ਜੇ ਬੰਦਾ ਖਾਲਸਾ ਹੈ ਨਾ, ਉਹ ਆਮ ਬੰਦੇ ਨਾਲ ਜੁੜ ਵੀ ਨਹੀਂ ਸਕਦਾ, ਉਹਨਾਂ ਬਹਿ ਵੀ ਨਹੀਂ ਸਕਦਾ, ਉਹਨਾਂ ਰੋਟੀ ਵੀ ਨਹੀਂ ਖਾ ਸਕਦਾ। ਓਕੇ, ਇੱਦਾਂ ਦੀ ਗੱਲਾਂ ਇਹਦੇ ਚ, ਉਹਦੇ ਘਰ ਚ ਵੀ ਨਹੀਂ ਜਾ ਸਕਦਾ, ਉਹਦੇ ਘਰ ਜਾ ਕੇ ਪ੍ਰਸ਼ਾਦੇ ਵੀ ਨਹੀਂ ਖਾ ਸਕਦਾ। ਇਹ ਬਹੁਤ ਧਿਆਨ ਨਾਲ ਗੱਲਾਂ ਸੋਚਣਗੀਆਂ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਹੈਗਾ ਤਾਂ ਖਾਲਸਾ ਸੀ, ਪਰ ਇਹਦੇ ਨਾਲ ਕਾਹਲੇ ਜੁੜਿਆ ਇੱਦਾਂ ਦੇ ਬੰਦੇ ਨਾਲ? ਮੈਨੂੰ ਪਤਾ ਇਹ ਯੁੱਧ ਉਹਨੇ ਕਰਨਾ ਸੀ, ਪਰ ਇਹ ਗਲਤ ਤਰੀਕੇ ਨਾਲ ਹੋਇਆ ਜੇ ਤੁਸੀਂ ਦੇਖੋ। ਪਰ ਜਦੋਂ ਤੁਸੀਂ ਪੂਰਾ ਕੌਨਸੈਪਟ ਦੇਖੋ ਕਿੱਦਾਂ ਸੀ, ਓਕੇ, ਮੇਰੇ ਦੇ ਮੁਤਾਬਕ ਇਹ ਪੂਰਾ ਗਲਤ ਆ। ਤੁਸੀਂ ਦੇਖੋ ਜਾਓ ਜਿੱਦਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕੀਤਾ। ਐਂਡ ਵੀ ਆਲ ਸੋ ਨੋ ਇਹ ਇੱਕੋ ਕੌਮ ਦੇ ਬੰਦੇ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਦੇ ਵਰ ਆਲ ਸਿੱਖ ਜੱਟਸ। ਜੇ ਤੁਸੀਂ ਦੇਖੋ ਜਿਹੜਾ ਬੰਦਾ ਅੰਮ੍ਰਿਤ ਛਕ ਲੈਂਦਾ ਤੇ ਉਹ ਜੱਟ ਨਹੀਂ ਰਹਿੰਦਾ, ਉਹ ਕਿਸਾਨ ਵੀ ਨਹੀਂ ਰਹਿੰਦਾ, ਉਹ ਅੰਮ੍ਰਿਤਧਾਰੀ ਖਾਲਸਾ ਬਣ ਜਾਂਦਾ। ਸਿੰਘ ਪੂਰਾ ਸਿੰਘ ਬਣ ਜਾਂਦਾ। ਰਾਈਟ, ਵੀ ਗੋਇੰਗ ਟੂ ਦ ਸਟੋਰੀ ਵਿਦ ਮੋਰ। ਇਹ ਗਲਤੀ ਤਾਂ ਹੈਗੀ ਸੀ ਸੰਤ ਜਰਨੈਲ ਸਿੰਘ ਦੀ, ਇੱਥੇ ਪੂਰਨ ਤੋਂ ਇਹ ਸਹੀ ਨਹੀਂ ਸੀ। ਜਨਰਲ ਸੁਬੇਗ ਸਿੰਘ ਸੈਡ ਵੇਅਰ ਵਾਸ ਦਿਸ ਮੈਨ ਇਨ ਦ ਬੁੰਗਾ, ਹਿਜ਼ ਨੇਮ ਵਾਸ ਮਹਾਰਾਜਾ ਜੱਸਾ ਸਿੰਘ ਰਾਮਗੜੀਆ। ਦਿਸ ਮੈਨ ਹੈਜ਼ ਨੇਵਰ being defeated by anybody. He kept on carrying on his missions and kar da raha, he said.
ਉਹ ਕਹਿੰਦਾ ਮੈਂ ਤੈਨੂੰ ਉਧਰ ਤੇ ਲਿਖ ਜਾਣਾ ਜਿੱਥੇ ਇਹ ਬਹਿ ਕੇ ਹਰ ਵੇਲੇ ਨਿਗਰਾਨੀ ਕਰਦਾ ਸੀ। ਸੋ ਵਾਹੀ ਡੇਡ ਜਨਰਲ ਸੁਬੇਗ ਸਿੰਘ ਠੁੱਕ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਟੂ ਦ ਬੁੰਗਾ ਐਂਡ ਹੀ ਸ਼ੋਅਡ ਹਿਮ ਵੇਅਰ ਹੀ ਸ਼ੁੱਡ ਸਿਟ ਐਂਡ ਉਹਦੀ ਤਸਵੀਰ ਦਿਖਾਈ ਸੀ। ਉੱਥੇ ਸੰਤ ਜਰਨੈਲ ਸਿੰਘ ਨੇ ਮੱਥਾ ਟੇਕਿਆ, ਕੋਈ ਜਨਰਲ ਸੁਬੇਗ ਸਿੰਘ ਤੁਹਾਡੀ ਡਿਊਟੀ ਦਾ ਦੋਨਾਂ ਨੇ ਮੱਥਾ ਟੇਕਿਆ ਤੇ ਉਹ ਜਿਹਨਾਂ ਸਿਰਸਾਂ ਜਿਹਨਾਂ ਸਿੰਘ ਪਿੰਡੋਲੇ ਫਲੋਰ ਤੇ ਬਹਿ ਗਏ ਸੀ ਜਿਹਨੂੰ ਸੁਖ ਸਿੰਘ ਬਹਿ ਗਏ ਸੀ। ਤੇ ਇੱਥੋਂ ਹੀ ਬਹਿੰਦਾ ਹੁੰਦਾ ਸੀ, ਇੱਥੋਂ ਹਰ ਵੇਲੇ ਇਹ ਨਿਗਰਾਨੀ ਹੁੰਦੀ ਸੀ ਹਰਿਮੰਦਰ ਸਾਹਿਬ ਤੇ, ਹਰ ਵੇਲੇ 24 ਘੰਟੇ ਇੱਥੇ ਦੇਖਦਾ ਹੁੰਦਾ ਸੀ। ਜਿਹਨੂੰ ਸੁਖ ਸਿੰਘ ਸਿੰਘ ਸਿੱਧਾ He was such a brave man. He never let anybody enter the Shri Harmandir Sahib complex. And then Bindran goes, Wow, that's amazing. Kanda assi vi eh kuch karoge jo Maharaja Jassa Singh Ramgarh ne kita. And General Subeg Singh also said that jere doe bunge ya ਇਹ ਰਾਮਗੜੇ ਨੇ ਬੁੰਗੇ ਆ ਤੇ ਬਿਲੋਂਗ ਟੂ ਮਹਾਰਾਜਾ ਜਸ ਸਿੰਘ ਰਾਮਗੜੀਆ। ਉਹਨੇ ਗੱਲਾਂ ਉਹਨੂੰ ਸਮਝਾਈਆਂ ਸੀ, ਬਸ ਉਹ ਸਾਰੀ ਗੱਲਾਂ ਗੱਲਾਂ ਕਰ ਕਰਕੇ ਠੀਕ ਸੀ। ਉਹ ਫਿਰ ਉਹਨੂੰ ਉਹ ਬੁੰਗੇ ਤੋਂ ਬਾਹਰ ਲਿਆਂਦਾ, ਇਹੀ ਉਹ ਬੁੰਗੇ ਆ ਜਿੱਥੇ ਜਨਰਲ ਸੁਬੇਗ ਸਿੰਘ ਨੇ ਸਾਰੀ ਅਰੇਂਜਮੈਂਟ ਕੀਤੀ ਸੀ। He set the bunkers and all that. And on a Sant Jarnail Singh Bhindranwale, ਇਹ ਗੱਲ ਕਹੀ ਸੀ, ਕਹਿੰਦਾ ਤੂੰ ਆਪਣੇ ਟਕਸਾਲੀ ਸਿੰਘ ਇਸ ਬੁੰਗੇ ਦੇ ਵਿੱਚ ਅੰਦਰ ਵੜ ਦੇ, ਇਸ ਟੈਂਕੀ ਦੇ ਕੋਲੋਂ ਜਿਹੜਾ ਬੰਦਾ ਆਇਆ ਕਰੂਗਾ ਉਹਨੂੰ ਇੱਥੋਂ ਫਾਇਰ ਕਰਦਾ ਕਰੋਗੇ, ਮੀਨਸ ਐਨੀਬਾਡੀ ਕਮਿੰਗ ਫੋਰਵਰਡ ਦੇ ਵਿਲ ਸ਼ੂਟ ਦਮ। Okay. And the other thing that outside the Shri Harmandir Sahib surrounding a complex utthe bhi thoda mota taksali singh vi see and his own soldiers yes they surrounded the whole Shri Harmandir Sahib complex baro Harmandir Sahib to ਅੰਦਰ ਤਾਂ ਸਿਰਫ ਟਕਸਾਲੀ ਸਿੰਘ ਸੀ ਬੁੰਗੇ ਦੇ ਵਿੱਚ ਅੰਦਰ ਸੀ, ਉਹ ਕਿਹੜੀ ਟਕਸਾਲੀ ਸਿੰਘ ਸੀ, ਹੋਰ ਕੋਈ ਨਹੀਂ ਸੀ ਉਹ ਚ। ਓਕੇ, ਵਕਤ ਤਾਂ ਬਹੁਤ ਥੋੜਾ ਸੀ, ਇਹ ਫਿਰ ਲੜਾਈ ਇਹਨਾਂ ਨੂੰ ਤਦ ਸ਼ੁਰੂ ਕਰਨੀ ਪਈ। ਬੇਅਰ ਇਨ ਮਾਇੰਡ ਦਿਸ ਹੋਲ ਵੋ ਵਾਸ ਸਟਾਰਟਡ ਬਾਈ ਦਾ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਸ਼ੀ ਇਜ਼ ਅ ਵੂਮਨ, ਅ ਬੈਡ ਵੂਮਨ। And ਇਹਦੇ ਵਿੱਚ ਜਿਹੜੀ ਇਨਵੋਲਵਮੈਂਟ ਸੀ ਉਹ ਸੀ ਇੰਗਲੈਂਡ, ਅਮੈਰੀਕਾ, ਰਸ਼ੀਆ, ਇਹਨਾਂ ਨੇ ਸਾਰਿਆਂ ਨੇ ਇੰਡੀਅਨ ਗੌਰਮੈਂਟ ਦੀ ਮਦਦ ਕੀਤੀ ਸੀ। ਜਿਹੜੀ ਵੱਡੀ ਪ੍ਰਾਈਮ ਮਿਨਿਸਟਰ ਨੇ ਜਿਹੜੀ ਮਦਦ ਕੀਤੀ ਸੀ ਉਹ ਪਤਾ ਕੌਣ ਸੀ, ਇੰਗਲੈਂਡ ਦੀ ਪ੍ਰਾਈਮ ਮਿਨਿਸਟਰ ਮਾਰਗਰਟ ਥੈਚਰ। ਮਾਰਗਰਟ ਥੈਚਰ ਇਹ ਦੋਨੇ ਬੁੜੀਆਂ ਮਾਰਗਰਟ ਥੈਚਰ ਐਂਡ ਇੰਦਰਾ ਗਾਂਧੀ ਮਿਲ ਗਈਆਂ ਸੀ। ਓਕੇ, ਇਹ ਦੋਨੇ ਮਿਲ ਗਏ ਸੀ, ਦੋਨੇ ਤੁਸੀਂ ਦੇਖੋ ਜਿਹੜੀਆਂ ਪ੍ਰਾਈਮ ਮਿਨਿਸਟਰ ਆ ਔਰਤਾਂ ਹੀ ਆ, ਪ੍ਰਾਈਮ ਮਿਨਿਸਟਰ ਆ ਉਹ ਵੀ ਮਿਸਾਂ ਦੇਸ ਵੀਮੈਨ ਪ੍ਰਾਈਮ ਮਿਨਿਸਟਰ ਆਰ ਰੈਲੀ ਬੈਡ। ਓਕੇ, ਰੈਲੀ ਰੈਲੀ ਬੈਡ। ਇੰਗਲੈਂਡ ਸਪਲਾਈਡ money, weapons, tanks, helicopters and that kind of stuff from that nature. ਪਰ ਤਿੰਨੇ ਦੇਸ਼ਾਂ ਇੰਗਲੈਂਡ, ਅਮਰੀਕਾ, ਰਸ਼ੀਆ ਨੇ ਆਪਣੇ ਕੋਈ ਵੀ ਸੋਚ ਨਹੀਂ ਦਿੱਤੇ ਸੀ
ਪਰ ਸਮਾਨ ਸਮੂਨ ਹੁੰਦਾ ਸੀ ਯੂ ਨੋ ਵਹੀਕਲਸ ਐਮੀਨੀਸ਼ਨ ਐਂਡ ਗਨ ਸਟਫ ਦਾ ਇਹਨਾਂ ਨੇ ਇੱਦਾਂ ਜਿਹਾ ਬਹੁਤ ਸੀ ਜੇ ਬੰਦੇ ਕੋਲ ਐਮੀਨੀਸ਼ਨ ਜ਼ਿਆਦਾ ਹੋਵੇ ਗੰਨਾ ਪਿਸਤੌਲਾਂ ਵਾਲੇ ਰਾਈਫਲ ਵਾਲੇ ਬਹੁਤ ਵੱਡੀ ਚੀਜ਼ ਹੈ ਜੈਨੂ ਸੁਬੇਗ ਸਿੰਘ ਕੋਲ ਐਮੀਨੀਸ਼ਨ ਬਹੁਤਾ ਨਹੀਂ ਸੀ ਜੋ ਵੀ ਉਹ ਹੈਗਾ ਸੀ ਉਹਨਾਂ ਨੇ ਉਹਦੇ ਨਾਲ ਇਹਨਾਂ ਲੜਾਈ ਕੀਤੀ ਇਹਨਾਂ ਨੇ ਜਿਹੜਾ ਬਹੁਤਾ ਐਮੀਨੀਸ਼ਨ ਕੋਲ ਹੈ ਵੀ ਨਹੀਂ ਸੀ ਹੁਣ ਤੁਸੀਂ ਦੇਖੋ ਤਿੰਨ ਦੇਸ਼ਾਂ ਨੇ ਕਿੰਨਾ ਇਹਨਾਂ ਨੂੰ ਐਮੀਨੀਸ਼ਨ ਗਨਸ ਵਹੀਕਲ ਐਂਡ ਇੰਕਲੂਡਿੰਗ ਮਨੀ ਇਹਨਾਂ ਕੁਛ ਦਿੱਤਾ ਸੀ ਇਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਡਿਡ ਐਸਕ ਫੋਰ ਸਮ ਵੈਪਨਸ ਐਂਡ ਵਹੀਕਲਸ ਫਰੋਮ ਅਫਗਾਨਿਸਤਾਨ ਬਟ ਉਹਨਾਂ ਨੇ ਇੱਕ ਨਹੀਂ ਸੁਣੀਦੀ ਉਹਨਾਂ ਨੇ ਇਹਦੀ ਕੋਈ ਮਦਦ ਨਹੀਂ ਕੀਤੀ ਤਾਂ ਕਰਕੇ ਇਹਨੂੰ ਕੁਛ ਨਹੀਂ ਮਿਲਿਆ ਉਹਨਾਂ ਵੱਲੋਂ ਜੋ ਵੀ ਤੁਹਾਨੂੰ ਕੁਝ ਇਸ ਲੜਾਈ 'ਚ ਸਿੱਖਾਂ ਨੂੰ ਦਿਸਦਾ ਸੀ ਉਹ ਸਭ ਜੈਨੂਅਲ ਸੁਬੇਗ ਸਿੰਘ ਦਾ ਸੀ ਜਿੰਨਾ ਵੀ ਐਮੀਨੀਸ਼ਨ ਬਚਿਆ ਸੀ ਨਾ ਬੰਗਾਲ ਦੀ ਲੜਾਈ ਦੇ ਵਿੱਚੋਂ ਉਹੀ ਇਹਨੇ ਵਰਤਿਆ ਇਹ ਧਿਆਨ ਗੱਲ ਸੋਚਣ ਗਿਆ ਉਹੀ ਵਰਤਿਆ ਸੀ ਵਾਂਸ ਦਿਸ ਫਾਈਟ ਸਟਾਰਟਿਡ ਹੋਰ ਤਾਂ ਅੰਦਰ ਵੜ ਗਏ ਸੀ ਵਾਹਦੇ ਸੀ ਲੜਾਈ ਸ਼ੁਰੂ ਹੋ ਗਈ ਬਸ ਬਾਹਰ ਅੰਮ੍ਰਿਤਸਰ ਸਾਹਿਬ ਦੇ ਕੰਪਲੈਕਸ ਚੋਂ ਸ਼ੂਟਿੰਗਾਂ ਹੋਈਆਂ ਬੂੰਗੇ ਚੋਂ ਸ਼ੂਟਿੰਗ ਕੀਤੀਆਂ ਸਿੱਖਾਂ ਨੇ ਟਕਸਾਲੀ ਸਿੰਘਾਂ ਨੇ ਬੂੰਗਿਆਂ ਚੋਂ ਗੋਲੀ ਮਾਰਨ ਸ਼ੁਰੂ ਕਰਤੀਆਂ ਉੱਥੇ ਵੀ ਥੋੜੇ ਮੋਟੇ ਟਕਸਾਲੀ ਸਿੰਘ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਕੰਪਲੈਕਸ ਦੇ ਵਿੱਚ ਐਂਡ ਇਹਦੇ ਸੋਲਜਰ ਵੀ ਸੀ ਜਨਰਲ ਸੁਬੇਗ ਸਿੰਘ ਦੇ ਤੇ ਚੰਗੀ ਤਕੜੀ ਲੜਾਈ ਹੋਈ ਲੜਾਈ ਹੋ ਗਈ ਹੋਈ ਗਈ ਇਹ ਫਿਰ ਲੜਾਈ ਕਿਉਂ ਹਾਰੀ ਗਈ ਹੈ ਲੜਾਈ ਜਿੱਤ ਵੀ ਸਕਦੇ ਸੀ ਮੈਂ ਸਿੰਘਾਂ ਦੀ ਗੱਲ ਕਰਦਾ ਇੱਥੇ ਕੀ ਹੋਇਆ ਜਿਹੜੀ ਸਿੱਖ ਰੈਜੀਮੈਂਟ ਸੀ ਜਿਹੜੀ ਆਉਂਦੀ ਸੀ ਜੈਨੂਅਲ ਸੁਬੇਗ ਸਿੰਘ ਵੱਲ ਉਹ ਇੰਡੀਅਨ ਆਰਮੀ ਨੇ ਗ੍ਰਿਫਤਾਰ ਕਰ ਲਿਆ ਸਾਨੂੰ ਉਹ ਫੜ ਹੋ ਗਏ ਸੀ ਜਦ ਉਹ ਫੜ ਹੋ ਗਏ ਸੀ ਨਾ ਉੱਥੋਂ ਕਮਸਾ ਖੜਾ ਹੋਇਆ ਜੇ ਉਹ ਸਾਹਿਬ ਥਰੂ ਆ ਜਾਂਦੇ ਨਾ ਇਹ ਯੁੱਧ ਜਿੱਤ ਵੀ ਸਕਦੇ ਸੀ ਪਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਇਹ ਯੁੱਧ ਹਾਰ ਗਿਆ ਸੀ ਜਦ ਇਹ ਲੜਾਈ ਹੋਈ ਗਈ ਪਹਿਲੇ ਬੁੰਗੇ ਤੋਂ ਗੱਲ ਸ਼ੁਰੂ ਕਰਦੇ ਹਾਂ ਬੁੰਗੇ ਤੋਂ ਜਿਹੜੀ ਗੱਲ ਸ਼ੁਰੂ ਸੀ ਜਦ ਇਹ ਗੋਲੀਆਂ ਮਾਰ ਗਏ ਉਹ ਸਾਰੇ ਇੰਡੀਅਨ ਆਰਮੀ ਦੇ ਸੋਲਜਰ ਮਰ ਜਾਂਦੇ ਸੀ ਫਿਰ ਇੰਡੀਅਨ ਆਰਮੀ ਨੇ ਕੁਛ ਤਕਰੀਰ ਸੋਚੀ ਕਹਿੰਦੇ ਤਾਂ ਮਾਰੀ ਜਾਂਦੇ ਆ ਮੁੜੇ ਹੋ ਕੇ ਉਹਨਾਂ ਨੇ ਫਿਰ ਬਹੁਤ ਚੰਗੇ ਕਾਨੂੰਨ ਅੜਾ ਕੇ ਮਾਰਿਆ ਸੀ ਬਹੁਤ ਜੋਰ ਨਾਲ ਮਾਰਦੇ ਸੀ ਉੱਥੋਂ ਮੁੜੇ ਬੁੰਗੇ ਤੋਂ ਉਹਨਾਂ ਨੇ ਕਾਫੀ ਉੱਥੋਂ ਡੈਮੇਜ ਕਰਤਾ ਸੀ ਬੁੰਗਾ ਫਿਰ ਮਾੜਾ ਜਿਹਾ ਖੁੱਲਾ ਹੋ ਗਿਆ ਸੀ ਉਹਨਾਂ ਨਕਸ਼ਾ ਜਿਹਾ ਬਣ ਗਿਆ ਸੀ ਉਹਨਾਂ ਨੇ ਫਿਰ ਉੱਥੇ ਉਹਨਾਂ ਨੇ ਚੰਗੀ ਤਾਂ ਅੜਾ ਕੇ ਮਾਰੇ ਸੀ ਉੱਥੋਂ ਕਹਿਣ ਲਾ ਲਾ ਕੇ ਫਿਰ ਜਿਹੜੇ ਮੋੜੇ ਜਿਹੜੇ ਕਈ ਸਿੰਘ ਸੀ ਉਹ ਮਰਨ ਲੱਗ ਪਏ ਸੀ ਦੇ ਐਵੈਂਚੁਅਲੀ ਸਟਾਰਟ ਡਾਇੰਗ ਵੈਨ ਦੇ ਸਟਾਰਟ ਯੂਜ਼ਿੰਗ ਵੈਰੀ ਪਾਵਰਫੁਲ ਵੈਪਨਸ ਐਂਡ ਉਹਦਾ ਉਹ ਫਿਰ ਹੈਲੀਕਾਪਟਰ ਵੀ ਉਡਾਉਣ ਲੱਗ ਪਏ ਸੀ ਯੂ ਨੋ ਹੈਲੀਕਾਪਟਰ ਉਡਾਉਣ ਕੇ ਵਿੱਚੋਂ ਸ਼ੂਟ ਕਰਦੇ ਸੀ ਪਰ ਹੈਲੀਕਾਪਟਰ ਬੁੰਗੇ ਵੱਲ ਤਾਂ ਨਹੀਂ ਥਰੂ ਜਾਣੇ ਸੀ ਉਹ ਸ੍ਰੀ ਹਰਿਮੰਦਰ ਸਾਹਿਬ ਦੇ ਕੰਪਲੈਕਸ ਤੇ ਫਾਇਰਿੰਗ ਕਰਨ ਲੱਗ ਪਏ ਸੀ ਫਿਰ ਉੱਥੇ ਚੰਗੇ ਉਹ ਫਾਇਰਿੰਗ ਕਰਨ ਲੱਗ ਪਏ ਉੱਥੇ ਬੰਬ ਸੁੱਟਣ ਲੱਗ ਪਏ ਸੀ ਇੱਧਰ ਕੰਮ ਕਰਨ ਲੱਗ ਪਏ ਸੀ ਉੱਥੋਂ ਕਾਫੀ ਉਹਨਾਂ ਨੇ ਏਅਰ ਤੋਂ ਲੈ ਕੇ ਏਅਰ ਸਟ੍ਰਾਈਕ ਅਟੈਕ ਕੀਤੇ ਉਹਨਾਂ ਨੇ ਸਿਰਫ ਇਹ ਨਹੀਂ ਟੈਂਕ ਲੈ ਕੇ ਉਹਨਾਂ ਨੇ ਇਹਨਾਂ ਸਿੰਘਾਂ ਨੂੰ ਅੜਾਇਆ ਸੀ ਹਰਿਮੰਦਰ ਸਾਹਿਬ ਤੇ ਵੀ ਇਹਨਾਂ ਨੇ ਚੰਗਾ ਟਾਰਚਰ ਕੀਤਾ ਸਾਨੂੰ ਉੱਥੇ ਅਸੀਂ ਗੱਲ ਤੇ ਆਉਂਦੇ ਹਾਂ ਇੱਧਰ ਕੰਮ ਕਰਦੇ ਸੀ
ਜਦ ਉਹ ਬੁੰਗੇ ਤੋਂ ਇਹ ਟਾਕਣ ਲੱਗ ਪਏ ਸੀ, ਉਹ ਫਿਰ ਜਿਹੜੀ ਇੰਡੀਅਨ ਆਰਮੀ ਸੀ ਉਹਨਾਂ ਨੇ ਅੰਦਰੋਂ ਪਿੱਛੇ ਚਲਾਕੀ ਤੋਂ ਉਹ ਅੰਦਰ ਬੁੰਗੇ ਚ ਵੜ ਗਏ ਸੀ। ਜਦ ਅੰਦਰ ਪਿੱਛੇ ਬੜੇ ਕਈ ਚਿਰ ਸਿੰਘਾਂ ਨੇ ਮਾਰਤੇ ਸੀ ਨਾ, ਬੜੇ ਫੋਟਣ ਚ ਲੱਗ ਪਏ ਸੀ, ਵੀ ਅੰਦਰ ਪਿੱਛੋਂ ਆ ਕੇ ਮਾਰ ਕੇ ਉਹਨਾਂ ਨੇ ਸਿੰਘ ਅੰਦਰ ਆ ਕੇ ਮਾਰਤੇ ਸੀ ਉਹਨਾਂ ਨੇ, ਇੱਦਾਂ ਹੋਇਆ ਸੀ। ਉਹ ਫਿਰ ਅੰਦਰ ਬੁੰਗੇ ਜਿਹੜੇ ਸਾਰੇ ਟਕਸਾਲੀ ਸਿੰਘ ਸੀ ਉਹਨਾਂ ਨੇ ਖਤਮ ਕਰਤੇ ਸੀ। ਫਿਰ ਉਹਦੇ ਬਾਅਦ ਬਸ ਬਾਹਰ ਉੱਥੇ ਉਹਨਾਂ ਨੇ ਸਟ੍ਰਾਈਕ ਕੀਤੇ, ਜਦੋਂ ਉੱਥੇ ਹੋਰ ਸਰਾਊਂਡਿੰਗ ਜਿੱਥੇ ਇਹਨਾਂ ਨੇ ਨਿਹੰਗ ਸਿੰਘ ਇਕੱਠੇ ਕੀਤੇ ਸੀ ਸਾਰੇ, ਨਿਹੰਗ ਸਿੰਘ ਜਿਹੜੇ ਉੱਧਰ ਹੁੰਦੇ ਸੀ ਜਿਹੜੇ ਉੱਥੋਂ ਫਾਇਰਿੰਗ ਕਿਤੋਂ ਕਰਦੇ ਸੀ ਉੱਪਰੋਂ ਖੜ ਕਰਕੇ, ਉਹ ਸਾਰੇ ਇਹਨਾਂ ਨੇ ਹੈ ਸਟ੍ਰਾਈਕ ਨਾਲ ਹੈਲੀਕਾਪਟਰ ਨਾਲ ਮਾਰਤੇ ਸੀ। ਉਹਨਾਂ 'ਚ ਕੋਈ ਹਾਲੀ ਕੋਈ ਨਹੀਂ ਬਚਿਆ ਸੀ। ਇਹਨਾਂ ਨੇ ਗੁਰਦੁਆਰਿਆਂ 'ਤੇ ਵੀ ਬਹੁਤ ਤਾਵੇ ਬੋਲੇ ਸੀ, ਸਭ ਕੁਛ ਕੀਤਾ ਸੀ। ਉਸ ਦਿਨ ਸ਼੍ਰੀ ਗੁਰੂ ਅਰਜਨ ਦੇਵ ਦਾ ਸ਼ਹੀਦੀ ਪੁਰਬ ਵੀ ਸੀ, ਉਸ ਦਿਨ ਇਹਨਾਂ ਨੇ ਸੋਚਿਆ ਸੀ ਵਧੀਆ ਮੌਕਾ ਆ, ਅਸੀਂ ਸਾਰੇ ਸਿੰਘਾਂ ਨੂੰ ਇਕੱਠੇ ਮਾਰ ਦੂੰਗੇ। ਇੱਦਾਂ ਇਹਨਾਂ ਨੇ ਸੋਚੀ ਸੀ ਗੱਲਾਂ ਦੀਆਂ ਪੁੱਠੀਆਂ ਨੇ। ਫਿਰ ਉੱਥੇ ਕੀ ਹੋਇਆ, ਜਿਹੜੇ ਫਿਰ ਉੱਥੇ ਪਹੁੰਚ ਗਈ ਸੀ ਇੰਡੀਅਨ ਆਰਮੀ, ਕੋਈ ਖੋ ਸੀ ਜਨਰਲ ਬਰਾੜ ਜਿਹੜਾ ਸੀ ਬਹੁਤ ਖਰਾਬ ਹੁੰਦਾ ਸੀ, ਉਹਨੇ ਸਾਰੇ ਆ ਕੇ ਜਿੰਨੇ ਵੀ ਸਿੰਘ ਸੀ ਆਪਣੇ ਇੰਡੀਆ ਵੱਲ ਲੈ ਕੇ ਸਾਰਿਆਂ ਨੂੰ ਅੜਾ ਦਿੱਤਾ ਸੀ। ਐਮੂਨੀਸ਼ਨ ਤਾਂ ਕੋਈ ਰਿਹਾ ਨਹੀਂ ਸੀ, ਕੁਛ ਕੋਈ ਨਹੀਂ ਬਚਿਆ। ਉਹਦੇ ਵਿੱਚ ਸਾਰੇ ਟਕਸਾਲੀ ਸਿੰਘ ਇੰਕਲੂਡਿੰਗ ਜਨਰਲ ਸੁਬੇਗ ਸਿੰਘ ਨੂੰ ਜਿੰਨੀ ਉਹਨੇ ਲੜਾਈ ਕੀਤੀ ਸੀ ਉਹ ਕਰਦਾ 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 ਰਿਹਾ, ਫਿਰ ਉਹਨੂੰ ਵੀ ਉਹਨਾਂ ਨੇ ਮਾਰ ਦਿੱਤਾ ਸੀ। ਜਦ ਸਾਰੇ ਮਰ ਗਏ ਸੀ ਨਾ, ਬਸ ਇੱਕੋ ਹੀ ਰਹਿ ਗਿਆ ਸੀ ਇਹਨਾਂ ਦੇ ਬੰਦਾ, ਸਾਰੇ ਮਾਰ ਗਏ ਸੀ, ਕੋਈ ਨਹੀਂ ਬਚਿਆ। ਜਿਹੜਾ ਵੀ ਅੰਦਰ ਸਿੰਘ ਸੁੰਘ ਹੈਗਾ ਸੀ ਉਹ ਕਹਿੰਦਾ ਹੁਣ ਕੋਈ ਨਹੀਂ ਰਿਹਾ। ਉਹਨੇ ਕਿਹਾ ਸੀ ਇੱਕ ਸਿੰਘ ਅਮਰੀਕ ਸਿੰਘ ਇੱਥੋਂ ਅੱਗੇ ਦੇ ਸਿੰਘ ਸੀ, ਉਹ ਕਹਿੰਦਾ ਕਹਿੰਦਾ ਉਹਨਾਂ ਨੇ ਜਨਰਲ ਸੁਬੇਗ ਸਿੰਘ ਨੂੰ ਮਾਰ ਦਿੱਤਾ ਹੈ, ਕਹਿੰਦਾ ਕੋਈ ਵੀ ਸਿੰਘ ਕਹਿੰਦਾ ਉਹਨੂੰ ਬਚਿਆ ਨਹੀਂ ਹੈ। ਫਿਰ ਜਿਹੜੇ ਵੀ ਸਿੰਘ ਉੱਥੋਂ ਨਿਕਲੇ ਸੀ ਕਹਿੰਦਾ ਤੁਸੀਂ ਹੁਣ ਬਾਹਰ ਨਿਕਲ ਕੇ, ਉਹ ਕਹਿੰਦਾ ਭੱਜ ਜਾਓ ਕਹਿੰਦੇ ਤਾਂ ਤੁਸੀਂ ਕਿਸੇ ਨੇ ਵੀ ਬਚਣਾ ਨਹੀਂ। ਫਿਰ ਬਾਹਰ ਨਿਕਲ ਕੇ ਜਦ ਬਾਹਰ ਨਿਕਲੇ ਉਹਨਾਂ ਨੇ ਦੇਖ ਲਏ ਸੀ ਇਹ ਦੌੜਦੇ ਦੌੜਦੇ, ਉਹਨਾਂ ਨੇ ਮਗਰ ਇੰਡੀਅਨ ਆਰਮੀ ਲਾ ਦਿੱਤੀ। ਜਿੰਨੇ ਵੀ ਟਕਸਾਲੀ ਸਿੰਘ ਬਚੇ ਸੀ ਬਾਕੀ ਜਿਹੜੇ ਵੀ ਦੌੜਦੇ ਸੀ ਪਿੱਛੇ ਗੰਡਾ ਮਾਰ ਗਏ ਡੋਰੇ ਡੋਰੇ ਕਰੀ ਗਏ, ਉਹਨਾਂ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਮਾਰ ਦਿੱਤਾ ਸੀ। ਇਹ ਬਹੁਤ ਬੁਰੀ ਚੀਜ਼ ਸੀ, ਬਹੁਤ ਇਮੋਸ਼ਨਲ ਚੀਜ਼ ਸੀ, ਪਰ ਉਹਨਾਂ ਨੇ ਸਾਰੇ ਇਹ ਮਾਰ ਦਿੱਤੇ ਸੀ, ਕੋਈ ਨਹੀਂ ਬਚਿਆ ਸੀ ਇਹਨਾਂ ਚੋਂ। ਬਸ ਹੁਣ ਜਨਰਲ ਬਰਾੜ ਜਿਹੜਾ ਸੀ ਨਾ, ਉਹਨੇ ਹੁੰਦੇ ਨੀ ਜਿਹੜੇ ਮਾਈਕ ਫੜੇ ਦੇ ਵੱਡਾ ਜਾਂਦਾ ਮੋੜੇ ਸਪੀਕਰ ਜਦ ਲੱਗਦਾ ਉਹਦੇ ਵਿੱਚੋਂ ਬੋਲ ਕੇ ਕਹਿੰਦਾ ਨਾ, ਕਹਿੰਦਾ ਹੁਣ ਕਹਿੰਦਾ ਦੋ ਬਰਾੜ ਇਕੱਲੇ ਰਹਿ ਗਏ ਆ, ਕਹਿੰਦਾ ਇੱਕ ਮੈਂ ਜੇ ਇੱਕ ਤੂੰ। ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਕਹਿੰਦਾ ਸੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਅੰਦਰ ਸੀ ਸ੍ਰੀ ਹਰਿਮੰਦਰ ਸਾਹਿਬ ਵਿੱਚ, ਉਹਨੂੰ ਸੁਣਦਾ ਸੀ ਉਹ ਕੀ ਕਹਿੰਦਾ ਸੀ, ਉਹ ਆਪਣੀ ਆਵਾਜ਼ ਨੂੰ ਸੁਣਾਉਣਾ ਚਾਹੁੰਦਾ ਸੀ, ਉਹਨੂੰ ਸੁਣਦਾ ਤਾਂ ਸਭ ਕੁਛ ਸੀ। ਇੱਥੋਂ ਇਹ ਬਹੁਤ ਮਾੜੀ ਗੱਲ ਆ। ਇੱਥੋਂ ਕੀ ਹੋਇਆ ਸੀ, ਬਹੁਤ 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 ਮਾੜਾ ਹੋਇਆ ਇੱਥੋਂ। ਉਹ ਕਹਿੰਦਾ ਅੱਜ ਉਹ ਦੋਸਤ ਕਹਿੰਦਾ ਉਹ ਵੀ ਸਾਰਾ ਇੱਕ ਜੱਟ ਹੀ ਸੀ, ਬੇਵਕੂਫ ਬੰਦਾ, ਬੇਵਕੂ ਨਲਾਇਕ ਇਨਸਾਨ ਸੀ, ਇਹ ਵੀ ਕਿਸਾਨ ਸੀ, ਇੱਕ ਕੁੱਤੇ ਦਾ ਪੁੱਤ ਇੰਡੀਅਨ ਆਰਮੀ ਨਾਲ ਮਿਲਿਆ ਸੀ। ਉਹ ਕਹਿੰਦਾ ਅੱਜ ਇੱਕ ਬਰਾੜ ਹੋਗਾ, ਉਹ ਕਹਿੰਦਾ ਮੈਂ ਜਾਂ ਤੂੰ, ਉਹਨੇ ਇਹ ਗੱਲ ਕਹੀ ਸੀ। ਭਿੰਡਰਾਂਵਾਲਾ ਵੇ ਸਿੱਧਾ ਦਰਵਾਜ਼ਾ ਖੋਲ ਕੇ ਬਾਹਰ ਆ ਗਿਆ ਸੀ, ਉਹ ਕਹਿੰਦਾ ਮੈਂ ਤਾਂ ਬਾਹਰ ਆ ਗਿਆ, ਕਹਿੰਦਾ ਹੁਣ ਗੱਲ ਕਰ, ਕਹਿੰਦਾ ਕੀ ਆ ਤੈਨੂੰ ਗੱਲ, ਕਹਿੰਦਾ ਭਿੰਡਰਾਂਵਾਲੇ ਕੋਲ ਇੱਕ ਬੈਲਟ ਹੁੰਦੀ ਸੀ ਜਿਹਦੇ ਵਿੱਚ ਗੋਲੀਆਂ ਸੀ, ਉਹਨੇ ਫੜੀ ਹੋਈ ਸੀ ਰਾਈਟ। ਮੈਂ ਤਾਂ ਕਹਿੰਦਾ ਉਹ ਤੇ ਇੱਦਾਂ ਪੁਆਇੰਟ ਕੱਢ ਕੇ ਯੂਜ ਕਰਨੀ ਸੀ, ਇਹਦੇ ਕਰਕੇ ਉਹ ਯੂਜ ਕੀਤੀ ਨੀ,
ਉੱਥੇ ਆ ਖੜਿਆ, ਹੁਣ ਕੀ ਕੀਤਾ, ਉਹਨੇ ਆਰਡਰ ਦੇ ਦਿੱਤਾ ਉਸ ਖੋਤੇ ਨੇ, ਉਹ ਕਹਿੰਦਾ ਸ਼ੂਟ ਐਟ ਸਾਈਟ ਫਾਇਰ, ਬਸ ਉਹਨੇ ਫੁੱਲ ਬੰਦੂ ਔਰ ਸਟੇਨ ਗਨ ਪਿੰਡ ਵਾਲੇ ਤੇ ਇਹਨਾਂ ਨੇ ਯੂਜ ਕਰ ਦਿੱਤੀ ਸੀ। 75 ਗੋਲੀਆਂ ਨਾਲ ਸੰਤ ਜਰਨੈਲ ਸਿੰਘ ਪਿੰਡ ਵਾਲਾ ਮਰਿਆ ਸੀ। ਇੱਦਾਂ ਕਹਿੰਦੇ ਆ ਹੈਨਾ, ਇਹ ਐਕਚੁਲੀ ਸਹੀ ਨਹੀਂ ਗੱਲ। ਇਹ ਕਹਿੰਦੇ 75 ਗੋਲੀਆਂ ਨਾਲ ਸੰਤ ਜਰਨੈਲ ਸਿੰਘ ਪਿੰਡ ਵਾਲਾ ਮਰਿਆ, ਇਹਦਾ ਕੀ ਸਬੂਤ ਆ 75 ਗੋਲੀਆਂ ਮਰਿਆ? ਨਹੀਂ ਨਹੀਂ, ਉਹਨਾਂ ਨੇ ਕੀ ਕੀਤਾ ਸੀ, ਉਹਨਾਂ ਨੇ 10-10 ਗਨ ਚੱਕ ਕੇ ਸ਼ੂਟ ਕਰਤਾ ਸੀ, ਉਹ ਚੋਂ 75 ਗੋਲੀਆਂ ਨਿਕਲੀਆਂ ਸੀ। ਉਹਦੇ ਕਰਕੇ ਕਹਿੰਦੇ ਇਹ ਡਿੱਗਿਆ 75 ਗੋਲੀਆਂ ਨਾਲ, ਇਹ ਇੱਦਾਂ ਦੀ ਗੱਲਾਂ ਕਹਿੰਦੇ ਆ। ਉਹਨਾਂ ਨੇ ਛੇਤੀ 75 ਗੋਲੀਆਂ ਇਹਨੂੰ ਮਾਰਤਾ ਸੀ। ਇੱਥੋਂ ਸੰਤ ਜਰਨੈਲ ਸਿੰਘ ਪਿੰਡ ਵਾਲਾ ਦਾ ਖਾਤਮਾ ਹੋ ਗਿਆ ਸੀ, ਉਹ ਸ਼ਹੀਦ ਹੋ ਜਾਂਦੇ ਆ। ਇਹ ਦੋਸਤ ਪਾਪੀ ਨੇ ਇੱਕ ਸੰਤ ਸਿਪਾਹੀ ਨੂੰ ਸੰਤ ਜਰਨੈਲ ਸਿੰਘ ਪਿੰਡ ਵਾਲੇ ਨੂੰ ਸ਼ਹੀਦ ਕਰਤਾ ਸੀ, ਜਿਹੜਾ ਸਿੱਖਾਂ ਦਾ ਇੱਕ ਮਹਾਨ ਲੀਡਰ ਸੀ। ਬਹੁਤ ਮਾੜੀ ਗੱਲ ਆ। ਇਹੀ ਕਹਾਣੀ ਆ ਸੰਤ ਜਰਨੈਲ ਸਿੰਘ ਪਿੰਡ ਵਾਲੇ ਦੀ। ਉਹਦੇ ਬਾਅਦ ਇਹਨਾਂ ਨੇ ਆਪਣੇ ਕੰਮ ਕੀਤੇ, ਇਹਨਾਂ ਨੇ ਜਿਹੜੇ ਮਹਾਰਾਜ ਦਸਾਂ ਸਿੰਘ ਰਾਮਗੜੀਆ ਕਦੀ ਵੀ ਸ੍ਰੀ ਹਰਿਮੰਦਰ ਸਾਹਿਬ ਨੂੰ ਕਦੀ ਵੀ ਉੱਟਾ ਟੇਰੀ ਹੋਣ ਨਹੀਂ ਦਿੰਦਾ ਸੀ, ਕਿਉਂਕਿ ਉਹ ਕਦੀ ਸ਼ਹੀਦ ਹੋਇਆ ਨਹੀਂ। ਇਹ ਵੀ ਗੱਲ ਸੋਚਣੀ ਹੈ, ਇਹ ਕੀ ਹੋਇਆ ਜਦ ਸੰਤ ਜਰਨੈਲ ਸਿੰਘ ਪਿੰਡ ਵਾਲਾ ਸ਼ਹੀਦ ਹੋ ਗਿਆ? ਇਹਨਾਂ ਨੇ ਅਕਾਲ ਤਖ਼ਤ ਤੇ ਬਹੁਤ ਫਾਇਰਿੰਗ ਕੀਤੀ, ਇਹਨਾਂ ਨੇ ਚੰਗਾ ਤਾਰਤਾਰੀ ਕਰਤਾ ਸੀ, ਉਹਨਾਂ ਨੇ ਬਹੁਤ ਤੋੜ ਤੋੜ ਦਿੱਤਾ ਸੀ, ਇਹਨਾਂ ਨੇ ਬਹੁਤ ਬੁਰਾ ਕੀਤਾ ਸੀ, ਇਹਨਾਂ ਨੇ ਬਹੁਤ ਮਾੜੀ ਗੱਲ ਹੈ। ਸ਼੍ਰੀ ਗੁਰੂ ਰਾਮਦਾਸ ਦੀ ਇੱਕ ਮਹਾਨ ਸਪਿਰਚੁਅਲ ਸ਼੍ਰੀ ਹਰਿਮੰਦਰ ਸਾਹਿਬ ਤੇ ਇੰਨੇ ਬੁਰੇ ਕੰਮ ਹੋਏ, ਆਈ ਡੋਨਟ ਨੋ ਵਾਈ। ਚਾਹ ਮਹਾਰਾਜ ਜਿਸ ਸਾਹਿਬ ਰਾਮਗੜੀਆ ਸੀ ਉਹ ਇੱਕ ਖਰੋਚ ਨਹੀਂ ਆਉਂਦਾ ਸੀ ਸ਼੍ਰੀ ਹਰਿਮੰਦਰ ਸਾਹਿਬ ਤੇ, ਉਹ ਇੰਨਾ ਤਕੜਾ ਯੋਧਾ ਸੀ ਨਾ, ਉਹਨੂੰ ਦੇਖ ਕੇ ਬੰਦਾ ਕੰਬੜੇ ਲੱਪਦਾ ਸੀ। ਬਾਬੂ ਸੰਤ ਜਰਨੈਲ ਸਿੰਘ ਪਿੰਡ ਵਾਲਾ ਸ਼ਹੀਦੀ ਨਾਲ ਇਹ ਸਾਰਾ ਕੁਛ ਹੋ ਗਿਆ, ਬਹੁਤ ਮਾੜਾ ਹੋਇਆ ਸੀ। ਇਹ ਸਾਰੇ ਸਿੱਖ ਇਸ ਚੀਜ਼ ਨੂੰ ਕਦੇ ਨਹੀਂ ਭੁੱਲਦੇ, ਇਸ ਗੱਲ ਨੂੰ। ਦੇ ਆਲਵੇਜ਼ ਰਿਮੈਂਬਰ 1984 ਜਿਹੜੇ ਟਕਸਾਲੀ ਸਿੰਘ ਲੜੇ ਸੀ ਮਹਾਰਾਜਾ ਜੱਸਾ ਸਿੰਘ ਰਾਮਗੜੀ ਦੇ ਰਾਮਗੜੀ ਦੇ ਬੁੰਗੇ ਦੇ ਵਿੱਚ। ਮੁੜ ਕੇ ਰਾਮਗੜੀ ਬੁੰਗਾ ਦੀ ਸਹਾਇਤਾ ਨਾਲ ਇਹ ਮੁੜ ਕੇ ਕੰਮ ਹੋਇਆ ਸੀ। ਭਾਵੇਂ ਰਾਮਗੜੀਆ ਇਹ ਬੰਦੇ ਨਹੀਂ ਸੀ, ਪਰ ਰਾਮਗੜੀ ਦੇ ਬੁੰਗੇ ਇਹ ਵਰਤੇ ਗਏ ਸੀ, ਇਹਨਾਂ ਦੀ ਬੁੰਗਿਆਂ ਦੀ ਤਾਕਤ ਕਰਕੇ ਇਹ ਲੜਾਈ ਹੋਈ ਸੀ। ਬਾਹਰ ਤਾਂ ਤੁਹਾਨੂੰ ਪਤਾ ਹੀ ਆ, ਜੈਨਰਲ ਸੁਬੇਗ ਸਿੰਘ ਸ਼੍ਰੀ ਹਰਿਮੰਦਰ ਸਾਹਿਬ ਕੰਪਲੈਕਸ ਆਪਣੀ ਸੋ ਜਾਣਾ, ਉਹਨੇ ਬਾਕੀ ਲੜਾਈ ਕਰਾਈ ਸੀ। ਸੋ ਇਹ ਕਹਾਣੀ ਹੈ ਸੰਤ ਜਰਨੈਲ ਸਿੰਘ ਪਿੰਡਰ ਦੀ ਜੋ ਹੋਇਆ ਸੀ। ਜਦ ਸੰਤ ਜਰਨੈਲ ਸਿੰਘ ਪਿੰਡਰ ਦੀ ਸ਼ਹੀਦੀ ਹੋ ਜਾਂਦੀ ਹੈ, ਇਹਨਾਂ ਨੇ ਬਹੁਤ ਬੇਗੁਨਾਹ ਬੰਦੇ ਮਾਰੇ, ਬਹੁਤ ਮਾਰੇ ਉਹਨੇ, ਇੰਨੀਆਂ ਮੌਤਾਂ ਹੋਈਆਂ ਨਾ ਉਹਦੇ ਜਾਣ ਤੋਂ ਬਾਅਦ, ਪੁੱਛੋ ਨਾ, ਬਹੁਤ ਜ਼ਿਆਦਾ। ਇਹਨਾਂ ਦੋਸਤਾਂ ਨੇ ਬਹੁਤ ਬੰਦੇ ਮਾਰੇ ਕੜਾਂ ਚੋਂ ਕੱਢ ਕੱਢ ਕੇ। ਮੇਰੇ ਖਿਆਲ 7 ਸਾਲ ਤੋਂ ਕੁੜੀ ਤੋਂ ਲੈ ਕੇ 70 ਸਾਲ ਦੀ ਬੁੜੀ ਦੇ ਇਹਨਾਂ ਨੇ ਰੈਪ ਕੀਤੇ, ਇਹਨਾਂ ਨੇ ਔਰਤਾਂ ਦੇ ਬਹੁਤ ਪੁੱਠੇ ਕੰਮ ਕੀਤੇ, ਉਹਨਾਂ ਨੇ ਇਹ ਰੇਪ ਦੇ ਸਿਲਸਿਲੇ ਅੜਦੇ ਨਹੀਂ ਸੀ, ਬਹੁਤ ਚਿਰ ਕੜੀ ਗਏ ਸੀ ਪੁੱਠੇ ਕੰਮ। ਇਹ ਕੰਮ ਕਦੀ ਖਤਮ ਹੀ ਨਹੀਂ ਹੁੰਦਾ ਸੀ, ਉੱਥੇ ਇੰਨੇ ਪਾਪ ਹੋਏ ਆ ਨਾ, ਇਹ ਬੰਦਾ ਕੋਈ ਬਿਆਨ ਹੀ ਨਹੀਂ ਕਰ ਸਕਦਾ, ਬਹੁਤ ਪਾਪ ਹੋਏ ਸੀ। ਮੂੰਹ ਚੋਂ ਵੀ ਕਹਿਣਾ ਔਖੀ ਹੁੰਦੀ ਗੱਲਾਂ, ਪਰ ਕਹਿ ਨਹੀਂ ਬੰਦੀਆਂ ਨਾ, ਇਹਨਾਂ ਨੇ ਕਿੰਨੇ ਆਮ ਬੰਦੇ ਮਾੜੇ
ਔਰਤਾਂ ਦੇ ਰੇਪ ਕਰਾਏ, ਫਿਰ ਜਿਹੜੇ ਵੀ ਸਿੰਘਾਂ ਨੇ ਇਹਨਾਂ ਨਾਲ ਪੱਕ ਲਿਆ ਸੀ ਉਹ ਇਹਨਾਂ ਨੇ ਸਾਰੇ ਅਰੈਸਟ ਕਰ ਲਿਆ। ਉਸ ਡੇਟ ਤੋਂ ਲੈ ਕੇ ਨਾ ਅੱਜ ਦੀ ਡੇਟ ਤੱਕ ਇਹਨਾਂ ਨੇ ਉਹ ਸਿੰਘ ਅਜੇ ਵੀ ਜੇਲਾਂ ਚ ਰੱਖੇ ਹੋਆ। ਕਿਉਂ ਉੱਥੇ ਜੇਲਾਂ ਚ ਕੀ ਕਰਦੇ ਆ? ਉਹਨਾਂ ਦੀਆਂ ਸਜਾਵਾਂ ਤਾਂ ਪੂਰੀਆਂ ਹੋ ਵੀ ਚੁੱਕੀਆਂ। ਦੀਸ ਸਿੰਘਸ ਵਾਈ ਹੂ ਟੂ ਪਾਰਟ ਹੋਲ ਗਾ ਅਰੈਸਟਿਡ ਐਂਡ ਦੇ ਦੇ ਫਰੋਮ ਦੈਟ ਟਾਈਮ ਟੂ ਟੂਡੇਜ਼ ਡੇਟ ਦੇ ਆਰ ਇਨ ਦੀ ਜੇਲ। ਵਾਈ ਦੇ ਸਟਿਲ ਦੇਅਰ? ਦੇ ਹੈਵ ਫਿਨਿਸ਼ਡ ਦੇ ਫੁੱਲ ਸੈਂਟੈਂਸ ਆਫ ਦੀ ਜੇਲਸ ਦੈਟ ਦੇ ਵੁੱਡ ਦੇ ਵਰ ਇਨਸਾਈਡ ਦੇ ਦੇ ਸ਼ੁੱਡ ਬੀ ਰਿਲੀਜ਼ਡ ਬਾਈ ਨਾਓ। But the problem is, they're still there. This is terrible. And oh, Captain Minder Singh, what's he doing? Why hasn't he released all them things? Ito pata tha Mahan Bapi si. Mahan Bapi si. Congress, Akali Dal, HGPC, kuch nahi kita nane, tin nane. We know this was all done by Congress, but Kali Dal ech puri tari milya si. Alright? Puri tari milya si. And HGPC ki kata harta si? HGPC mohde kalin khade aake. E mohde ke khade bhi si. Taayin ta pindawane ne mohde haak khanda pa gaya. E dost HGPC ne kosh ni kita. Othe inno aake khanda chaya si. ਜਿੱਦਾਂ ਪਿੰਡਾਂ ਵਾਲਿਆਂ ਦਾ ਬੇਚਾਂਦ ਕੋਈ ਲੋੜ ਹੀ ਨਹੀਂ ਸੀ। ਜੇ ਆਪਣੀ ਕੋਈ ਟਾਸਕ ਫੋਰਸ ਬਣ ਲੈਂਦੇ, ਇਹਨਾਂ ਨੇ ਕੁਛ ਕੋਈ ਮਦਦ ਕੀਤੀ ਨਹੀਂ। ਕਾਂਗਰਸ ਤਾਂ ਕਾਲੇ ਦਲ ਤਾਂ ਮਿਲਿਆ ਸੀ, ਐਚ ਜੀ ਪੀ ਸੀ ਵੀ ਮਿਲਿਆ ਸੀ, ਕੁਛ ਨਹੀਂ ਕਰਦਾ ਸੀ। ਇਹ ਤਿੰਨੇ ਸਾਨੂੰ ਮਿਲਿਆ ਸੀ, ਇਹ ਸਿਰਫ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਐਂਡ ਜਨਰਲ ਸੁਬੇਗ ਸਿੰਘ ਨੇ ਕੀਤਾ। ਪਰ ਯੁੱਧ ਤਾਂ ਸਫਲ ਨਹੀਂ ਹੋ ਸਕਿਆ, ਸ਼ਹੀਦੀ ਪਾ ਗਏ ਜੋ ਉਹਨਾਂ ਨੇ ਕੀਤਾ ਉਹਨੇ ਕੀਤਾ। ਉੱਦਾਂ ਵੀ ਤੁਸੀਂ ਦੇਖੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਇਹੀ ਗਲਤੀ ਸੀ ਇੱਕ, ਉਹਨੇ ਏਦਾਂ ਦੇ ਬੰਦੇ ਨਾਲ ਮਿਲਿਆ ਸੀ, ਛਿਰਾ ਸ਼ਰਾਬ ਤਾਂ ਮੀਟ ਖਾਂਦਾ ਸੀ, ਉਹ ਜਨਰਲ ਸੁਬੇਗ ਸਿੰਘ ਸੀ। ਉਹ ਤਾਂ ਅੰਮ੍ਰਿਤਾਲੀ ਬੰਦਾ ਹੈ ਵੀ ਨਹੀਂ ਸੀ, ਨਾ ਉਹ ਅੰਮ੍ਰਿਤਾਲੀ ਸੀ, ਸ਼ਰਾਬਾ ਪੀਂਦਾ ਸੀ, ਵੈਜੀਟੇਰੀਅਨ ਤਾਂ ਹੋਈ ਨਹੀਂ ਸੀ। ਫਿਰ ਇੱਧਰ ਬੰਦਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਕਿਉਂ ਜੁੜਿਆ ਸੀ? ਇਹ ਹੈਰਾਨੀ ਦੀ ਗੱਲ ਹੈ, ਸਾਨੂੰ ਪਤਾ ਕਿਉਂ ਜੁੜਿਆ ਸੀ ਇਸ ਯੁੱਧ ਵਾਸਤੇ। ਹੋਰ ਕੀ ਗੱਲ ਸੀ? ਤੁਸੀਂ ਉਸ ਜ਼ਮਾਨੇ ਦੇਖੋ ਨਾ ਜਦ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਹੈਗੇ ਸੀ, ਉਦੋਂ ਨਿਹੰਗ ਆ ਗਏ ਸੀ, ਨਿਹੰਗਾਂ ਨੇ ਯੁੱਧ ਕੀਤਾ ਇਹਦੇ ਚ। ਪੱਕੇ ਪਾਗਲ ਬੰਦੇ ਆ ਇਹ ਨਿਹੰਗ ਜਿਹੜੇ, ਇਹ ਪਾਗਲ ਕਿਉਂ ਆ? ਉਦੋਂ ਹੀ ਜੁੜਨਾ ਸੀ ਇਹਨੇ ਜਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਕਰਨਾ ਸੀ ਇਹਨਾਂ ਨੂੰ, ਹੁੰਦਾ ਤਾਂ ਕੁਛ ਕਰਨਾ ਚਾਹੁੰਦੇ ਨਹੀਂ ਸੀ। ਹੁਣ ਵੀ ਤੁਸੀਂ ਦੇਖੋ ਅਕਾਲ ਪੁਰਖ ਦੀ ਫੌਜ ਹੈ, ਦੇ ਆ ਦਾ ਖਾਲਸਾ ਆਮੀ ਤੇ ਨਿਹੰਗ ਸਾ, ਹੁਣ ਤੇ ਡੂਈ ਲਿਆ ਨਥਿੰਗ, can do nothing. They should get up and do something. And even koi, a lot of stuff happens with Shri Guru Granth Sahib, and even a Sikh dies or they get attacked, they never do anything. They never even help anybody. Na Shri Guru Granth Sahib bhi yadi koi kuch kar kadi kita ne, na koi kisi chhatr pehle koi singh di kadi ne kadi madad kiti, ਕਦੀ ਨਹੀਂ ਆਏ। ਜੇ ਆਉਂਦਾ ਵੀ ਹੈ ਕਦੀ ਕਦੀ ਉਹ ਰਾਮਗੜੀ ਅੰਮ੍ਰਿਤਸਰ ਦਾ ਕਦੀ ਕਦੀ ਬੰਦਾ ਆ ਜਾਂਦਾ, ਉਹ ਕਦੀ ਕਦੀ ਛੋਟੇ ਮੋਟੇ ਕੰਮ ਕਰਕੇ ਚੱਲ ਜਾਂਦਾ, ਐਟੂ ਅਗਲ ਉਹ ਕਦੀ ਕਦੀ ਆ ਜਾਂਦਾ, ਉਹਨਾਂ ਨੂੰ ਜਵਾਬ ਦੇ ਕੇ ਜਾਂਦਾ, ਉਹਨਾਂ ਨੂੰ ਚੰਗੇ ਥੋੜੇ ਮੋਟੇ ਛਿੱਤਰ ਮਾਰ ਕੇ ਚੱਲ ਜਾਂਦਾ। ਪਰ ਵਾਟ ਆਰ ਦ ਖਾਲਸਾ ਆਰਮੀ ਫੌਜ ਡੂਇੰਗ? ਨਥਿੰਗ, ਇਹ ਕੁਛ ਵੀ ਨਹੀਂ ਕਰਦੇ, ਬੜੇ ਕਮਜ਼ੋਰ ਬੰਦੇ ਆ। ਬਸ ਮੈਂ ਤਾਂ ਇੰਨਾ ਹੀ ਕਹਿਣਾ ਸੀ, ਇਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸਟੋਰੀ ਆ। ਤੁਹਾਨੂੰ ਸਾਰਿਆਂ ਨੂੰ
ਇਹ ਬਸੰਤ ਆਈ ਹੋਗੀ, ਮੈਂ ਬਹੁਤ ਖੁਸ਼ ਹਾਂ ਇਹਨੂੰ ਬਣਾ ਕੇ ਤੁਹਾਡੇ ਤੋਂ ਸੱਚਾਈ ਇਹ ਬਿਆਨ ਕਰਨੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕੀ ਸੀ, ਤੁਹਾਨੂੰ ਜ਼ਰੂਰ ਇਹ ਪਸੰਦ ਆਏਗੀ। ਆਈ ਹੋਪ ਯੂ ਗਾਈਸ ਲਾਈਕਡ ਦ ਲਾਈਫ ਸਟੋਰੀ ਆਫ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਐਂਡ ਟਕਸਾਲੀ ਸਿੰਘ ਇੰਕਲੂਡਿੰਗ ਜਨਰਲ ਸੁਬੇਗ ਸਿੰਘ ਵਟ ਦੇ ਡਿਡ ਇਨ 2 June 1984 ਐਂਡ ਦੇਅਰ ਯੂ ਹੈਵ ਇਟ। ਬਹੁਤ ਕੁਛ ਕੀਤਾ ਸਿੱਖ ਕੌਮ ਨੇ ਪਰ ਹਜੇ ਵੀ ਕੁਛ ਨਹੀਂ ਬਣਿਆ। ਜੇ ਰਾਮਗੜੀ ਮਿਸਲ ਵੜ ਕੇ ਇੰਨੀ ਅੰਕ ਬੰਦੇ ਖੜ ਜਾਵੇ ਨਾ, ਸ਼ਾਇਦ ਕੁਛ ਸਿੱਖ ਕੌਮ ਦਾ ਕੁਛ ਬਣ ਸਕਦਾ, ਨਹੀਂ ਤਾਂ ਜੋ ਤੁਹਾਨੂੰ ਦਿਸਦਾ ਉਹੀ ਕੁਛ ਹੋ ਜਾਣਾ। ਮੈਂ ਤਾਂ ਬਸ ਇੰਨਾ ਕਹਿਣਾ ਸੀ ਤੁਹਾਨੂੰ, ਬਸ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਏਗਾ ਐਂਡ ਯੂ ਮਸਟ ਲਾਈਕ ਦਿਸ ਵੀਡੀਓ ਐਂਡ ਆਮ ਵੈਰੀ ਹੈਪੀ ਟੂ ਮੇਕ ਦਿਸ ਵੀਡੀਓ ਐਂਡ ਯੂ ਗਾਈਸ ਮਸਟ ਅੰਡਰਸਟੈਂਡ ਦ ਫੁੱਲ ਸਟੋਰੀ ਆਫ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਵਾਟ ਹੈਪਨਡ 2 June 1984। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।